ਬਾਕੀ ਅੱਜ ਫਿਰ ਜਾਣਾ ਸ਼ੁਰੂ ਕਰਦੇ ਹਾਂ ਅਤੇ ਬਾਕੀ ਮੱਝਾਂ ਆ ਗਈਆਂ ਵਾ। ਜਿਹੜੇ ਆਪਾਂ ਸਟਿੱਕ ਲਿਆ ਕੇ ਚਾੜੇ ਸੀਗੇ ਉਹ ਗਾਰੇ ਉਹ ਦੋ ਚਾਰ ਦਿਨ ਵਾਹਵੀ ਗਾਰੇ 'ਚ ਖੜਾ ਰਿਹਾ ਨਾ। ਬਾਕੀ ਹੁਣ ਅੱਬੂ ਘਰ ਨੂੰ ਗਏ ਅਤੇ ਅੱਬੂ ਕਹਿੰਦੇ ਜਿਹੜੇ ਦਰਵਾਜ਼ੇ ਦੇ ਕੁੰਡੇ ਆ ਇਹਨਾਂ ਨੂੰ ਤੇਲ ਲਾ ਦੀ। ਪੂਰੇ 5 ਮਿੰਟ ਹੋ ਗਏ ਆ ਅਤੇ ਮੈਂ ਤਾਂ ਤਲੀਆਂ ਟੁੱਲੀਆਂ ਪਾੜਤੀਆਂ, ਥੋੜ੍ਹਾ ਕੱਪੜਾ ਸੀਗਾ, ਮੈਂ ਕਿਹਾ ਟਾਕੀਆਂ ਜਿਹੜੀਆਂ ਨੇ ਭੇਂਗ ਰੱਖ ਦਿੰਦੇ ਡੀਜ਼ਲ ਚਾਲੂ ਵੀ। ਅਤੇ ਬਾਕੀ ਆਹ ਪਿੱਛੇ ਮੀਂਹ ਪਿਆ ਸੀਗਾ, ਮੈਲ ਵੀ ਹੁਣ ਗੈਸ ਪਿਆ ਅਤੇ ਮੈਂ ਢੱਕਣ ਰੱਖ ਦਿੰਦਾ ਵਾਂ। ਫਿਰ ਜਾਣਾ ਸ਼ੁਰੂ ਕਰਦੇ ਹਾਂ ਵਾ ਅਤੇ ਬਾਕੀ ਮੱਝਾਂ ਆ ਗਈਆਂ ਵਾ, ਅੱਬੂ ਮੱਝਾਂ ਦੇ ਆ ਨਵਾਉਣ ਅਤੇ ਬਾਕੀ ਗੋਹਾ ਮੈਂ ਚੱਕ ਕੇ ਸੁੱਟ ਦਿੱਤਾ, ਹੁਣ ਬਾਹਰ ਸੁੱਟ ਕੇ ਹਟਿਆ ਵਾਂ। ਬਾਕੀ ਹੁਣ ਲੱਗਾ ਸੀ ਵੈਪਰ ਮਾਰਨ ਅਤੇ ਮੈਂ ਕਿਹਾ ਵਲੋਗ ਸ਼ੁਰੂ ਕਰ ਲਈਏ। ਬਾਕੀ ਮੈਂ ਕੰਨ 'ਤੇ ਪਹਿਲੀ ਲੱਗਾ ਸੀਗਾ, ਉਹ ਫਿਰ ਵਿੱਚ ਹੀ ਮੱਝਾਂ ਬੰਨਣੀਆਂ ਪੈਂਦੀਆਂ, ਫਿਰ ਕੱਟਾ ਕੁੱਟਣਾ ਚੰਘਾਉਣਾ ਪੈਂਦਾ ਵਾ। ਆ ਜਿਹੜੀ ਹੁਣ ਮੱਝ ਨਵਾਉਂਦੇ ਅੱਬੂ ਇਹ ਵੀ ਬੰਨਣੀ ਪੈਣੀ, ਫਿਰ ਕੱਟਾ ਵੀ ਚੰਘਾਉਣਾ ਇਹਦਾ, ਇਸ ਕਰਕੇ ਮੈਂ ਕਿਹਾ ਥੋੜ੍ਹੀ ਲੇਟ ਸ਼ੁਰੂ ਕਰਦੇ ਹਾਂ ਵੀ ਮੱਝਾਂ ਮੁੱਝਾਂ ਨਾਲ ਕੰਮ ਮੁੱਕ ਲਵੇ। ਬਾਕੀ ਗੋਹਾ ਗੋਹਾ ਚੱਕ ਕੇ ਸੁੱਟ ਦਿੱਤਾ ਵਾ, ਮੈਂ ਕੰਮ 'ਤੇ ਮੰਗਾਈ ਜਾਂਦਾ ਫਿਰ ਫਾਇਦਾ ਕਿਸਾ ਸ਼ੁਰੂ ਕਰਦਾ। ਬਾਕੀ ਗੋਹਾ ਸੁੱਟਤਾ, ਹੁਣ ਮੈਂ ਲੱਗਾ ਵੈਪਰ ਮਾਰਨ ਅਤੇ ਬਾਕੀ ਆਪਣੀ ਮੱਝ ਨਵਾ ਲਈ ਆ। ਹੁਣ ਮੈਂ ਪਹਿਲਾਂ ਮੱਝ ਬੰਨ ਲਵਾਂ ਫਿਰ ਵੈਪਰ ਮਾਰਦਾ ਵਾਂ ਅਤੇ ਬਾਕੀ ਫਿਰ ਬਾਅਦ 'ਚੋਂ ਅੱਗੇ ਸਟਾਰਟ ਕਰਦਾ। ਜੀ ਕੱਟਾ ਚੰਘਾਤਾ ਵਾ, ਹਾਲੇ ਵੀ ਤਾਰ ਕੱਢਣ ਦਿਆ ਵਾ ਅਤੇ ਮੈਂ ਕੱਟਾ ਚੰਘਾਉਂਦਿਆਂ ਸੀਗਾ ਅਤੇ ਮਗਰ ਹੀ ਅੱਬੂ ਆ ਕੇ ਇੱਥੇ ਵੈਪਰ ਮਾਰ ਗਏ। ਮੈਂ ਥੋੜ੍ਹਾ ਜਿਹਾ ਇੱਥੇ ਤੀਕਰ ਮਾਰ ਰਿਹਾ ਸੀਗਾ, ਬਾਕੀ ਸਾਰੇ ਅੱਗੇ ਅੱਬੂ ਮਾਰ ਗਏ। ਬਾਕੀ ਇਹ ਉਦੋਂ ਧੋਤਾ ਸੀ ਟਰੈਕਟਰ ਅਤੇ ਇਹਦੀਆਂ ਨਾ ਬ੍ਰੇਕਾਂ ਬਰੂਕਾਂ ਸਾਰੀਆਂ ਭਾਰੀਆਂ ਹੋ ਗਈਆਂ ਵਾ, ਬ੍ਰੇਕਾਂ ਵੀ, ਕਲੱਚ ਵੀ ਅਤੇ ਹੈਂਡਲ ਵੀ, ਪਾਣੀ ਪੂਣੀ ਨਾਲ ਲੱਗ ਗਿਆ ਵਾ। ਫਿਰ ਨਾ ਇੱਥੇ ਆਪਾਂ ਭੇਂ ਕੇ ਨਾ ਪੈਟਰੋਲ ਦੂਜੇ ਡੀਜ਼ਲ ਦੇ ਵਿੱਚ ਨਾ ਇੱਥੇ ਟਾਕੀਆਂ ਰੱਖ ਦੇਣੀਆਂ, ਇੱਥੇ ਵੀ ਇੱਧਰ ਵੀ ਰੱਖ ਦੇਣੀਆਂ ਦੋ, ਇੱਕ ਪਾਲੀ ਸਾਈਡ 'ਤੇ ਰੱਖ ਦੇਣੀ ਆ ਕਲੱਚ ਵਾਲੇ ਥਾਂ 'ਤੇ। ਬਾਕੀ ਇਹਨੂੰ ਗਲੀਸ ਕਰ ਦਾਂਗੇ ਜਦੋਂ ਆਪਾਂ ਟਰੈਕਟਰ ਜਿੱਦਾਂ ਲੈ ਕੇ ਜਾਣਾ ਹੋਇਆ ਨਾ, ਉਹ ਤੋਂ ਇੱਕ ਦਿਨ ਪਹਿਲਾਂ ਗਲੀਸ ਕਰ ਦਾਂਗੇ ਅਤੇ ਬਾਕੀ ਟਾਕੀਆਂ ਨੂੰ ਹੁਣ ਭੇਂ ਕੇ ਰੱਖ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ ਨਾ, ਜਿਹੜਾ ਡੀਜ਼ਲ ਵੀ ਵਿੱਚ ਜਾਈ ਜਾਊਗਾ। ਡੀਜ਼ਲ ਇੱਕੋ ਦਿਨ 'ਚ ਫਿਰ ਜਾਣਾ ਨਹੀਂ, ਆਸਤਾ ਆਸਤਾ ਨਾ ਫਿਰ ਜਿੱਥੇ ਨਹੀਂ ਜਾਂਦਾ ਉੱਥੇ ਫਿਰ ਆਸਤਾ ਆਸਤਾ ਡੀਜ਼ਲ ਚੱਲ ਜਾਣਾ ਵਾ। ਬਾਕੀ ਜਿਹੜੀ ਗਲੀਸ ਆ ਉਹ ਫਿਰ ਜੇ ਕਰ ਦਿਉ ਫਿਰ ਘੱਟਾ ਪੈ ਜਾਂਦਾ, ਫਿਰ ਸਹੀ ਨਹੀਂ ਰਹਿੰਦੀ ਹੈਗੀ, ਉਹ ਫਿਰ ਵੱਢਣ ਲੱਗ ਪੈਂਦੀ ਲੋਹੇ ਨੂੰ। ਇਸ ਕਰਕੇ ਨਾ ਫਿਰ ਹੁਣ ਆਪਾਂ ਅਗਲੀਆਂ ਇਕੱਲਿਆਂ ਨੂੰ ਸਾਨੂੰ ਨਾ ਸਪਿੰਡਲਾਂ ਨੂੰ ਗਲੀਸ ਕਰਨੀ ਆ, ਸਟੇਅਰਿੰਗ ਵਾ ਵੀ ਇਹਦਾ ਭਾਰਾ ਹੋਇਆ ਵਾ। ਅਤੇ ਬਾਕੀ ਹੁਣ ਅੱਜ ਵੀ ਤਾਰ ਕੱਢਣ ਦਿਆ, ਤਾਰ ਤੁਰ ਕੱਢ ਲਵੇ ਅਤੇ ਮੈਂ ਫਿਰ ਨਾ ਪੱਠੇ ਪੁੱਠੇ ਪਾ ਦੇਵਾਂ, ਫਿਰ ਦੋ ਦਿਨ ਦੁੱਧ ਦੁੱਧ ਦੇ ਕੰਮ ਚੱਲਦੇ ਹਾਂ। ਅਤੇ ਬਾਕੀ ਜਿਹੜੇ ਆਪਾਂ ਸਟਿੱਕ ਲਿਆ ਕੇ ਚਾੜੇ ਸੀਗੇ ਉਹ ਗਾਰੇ ਉਹ ਦੋ ਚਾਰ ਦਿਨ ਉਹ ਵਾਹਵੀ ਗਾਰੇ 'ਚ ਖੜਾ ਰਿਹਾ ਨਾ, ਮਤਲਬ ਗਾਰੇ ਲੱਗਿਆ ਰਿਹਾ ਨਿੰਬਾਂ ਨੂੰ। ਬਾਕੀ ਉਹਦੇ ਨਾ ਜਿਹੜਾ ਡਿਜ਼ਾਇਨ ਲਿਆ ਕੇ ਚਾੜਿਆ ਸੀਗਾ ਆਪਾਂ ਦੂਜਿਆਂ ਨੂੰ, ਉਹਨਾਂ ਨੂੰ ਦੂਜਿਆਂ ਨੂੰ ਰੀਮਾਂ ਨੂੰ ਅਗਲੀਆਂ ਪਿਛਲਿਆਂ ਨੂੰ, ਪਰ ਉੱਥੇ ਲੱਗ ਗਿਆ ਫਿਰ ਮੈਂ ਹੋਰ ਲੈ ਕੇ ਆਇਆ ਆਹ, ਅਤੇ ਮੈਂ ਕਿਹਾ ਜਿੱਥੋਂ ਹੋਰ ਉੱਥੋਂ ਕੁ ਲਾ ਦਾਂਗੇ। ਬਾਕੀ ਜਦੋਂ ਥੋੜ੍ਹਾ ਜਿਹਾ ਲੱਥਿਆ ਸੀਗਾ ਉਹ ਇੰਨਾ ਕੁ ਲੱਗ ਗਿਆ ਵਾ, ਇੰਨਾ ਕੁ ਬਚਿਆ ਵਾ ਅਤੇ ਇੰਨਾ ਹੁੰਦਾ ਪੂਰਾ, ਆਹ ਪੂਰਾ ਇੰਨਾ ਹੁੰਦਾ ਵਾ ਅਤੇ ਇੰਨਾ ਕੁ ਬਚਿਆ, ਜਿਹੜਾ ਦੋ ਲਿਆਂਦੇ ਸੀਗੇ ਦੂਜਾ ਇੰਨਾ ਕੁ ਬਚਿਆ, ਬਾਕੀ ਲੱਗ ਗਿਆ ਵਾ। ਅਤੇ ਬਾਕੀ ਜਿੱਥੋਂ ਹੋਰ ਲੱਥਿਆ ਉੱਥੇ ਵੀ ਲਾ ਦਾਂਗੇ, ਅਤੇ ਬਾਕੀ ਹੁਣ ਫਿਰ ਮੈਂ ਦੇਖਦਾ ਕੀ ਕਰਦੇ ਵਾਂ। ਬਾਕੀ ਇੱਕ ਹੋਰ ਦੀ ਤਾਰ ਕੱਢਣੀ ਆ, ਉਹਨੂੰ ਵੰਡਾ ਵੁੰਡਾ ਪਾਉਂਦਾ ਵਾਂ, ਜੇ ਵੰਡਾ ਪਾਈ ਤਾਂ ਕਾਂ ਵੀ ਵਾਹਵੇ ਆਗ ਬਹਿ ਜਾਂਦੇ ਆ। ਬਾਕੀ ਹੁਣ ਅੱਬੂ ਘਰ ਨੂੰ ਗਏ ਅਤੇ ਅੱਬੂ ਕਹਿੰਦੇ ਜਿਹੜੇ ਦਰਵਾਜ਼ੇ ਦੇ ਕੁੰਡੇ ਆ ਇਹਨਾਂ ਨੂੰ ਤੇਲ ਲਾ ਦੀ, ਬਾਰਿਸ਼ ਪਈ ਸੀ ਨਾ ਪਿੱਛੇ ਅਤੇ ਉਹ ਥੋੜ੍ਹੇ ਨਾ ਫਿਰ ਆੜ ਆੜ ਕੇ ਲੱਗਦੇ ਆ। ਬਾਕੀ ਲਾ ਦਿੱਤਾ ਤੇਲ ਮੈਂ ਅੱਛੇ ਵੱਲ, ਉਹ ਥੱਲੇ ਚੋਇਆ ਵੀ ਆ ਥੋੜ੍ਹਾ ਥੋੜ੍ਹਾ ਉਹ ਜਿਹੜਾ। ਅਤੇ ਬਾਕੀ ਅੱਜ ਥੋੜ੍ਹੀ ਜਿਹੀ ਤੂੜੀ ਰੱਖੀ ਆ, ਇਹ ਜਦੋਂ ਇੱਥੇ ਬੰਨੀ ਦੇ ਤਾਂ ਫਿਰ ਖਾ ਖੂ ਲੈਂਦੇ, ਬਾਕੀ ਉਹ ਲੂਣ ਰੱਖਿਆ ਇਹਨਾਂ ਅੱਗੇ। ਅਤੇ ਤੂੜੀ ਤਾਂ ਉਹਦੀ ਢੇਰੀ ਕੀਤੀ ਸੀ ਖਾਣ ਲੱਗ ਕੇ, ਫਿਰ ਅਸੀਂ ਚੱਕੀ ਨਹੀਂ ਸੀਗੇ, ਆਪੇ ਖਾਂਦੇ ਖੁੰਦੇ ਰਹੋਗੇ, ਹਰਾ ਬਹੁਤਾ ਪੈਂਦਾ ਨਾ ਫਿਰ ਗੋਹਾ ਬਹੁਤ ਪੀ ਨਾ ਬਹੁਤ ਜ਼ਿਆਦਾ ਹੀ ਪਾਣੀ ਅੱਗਾ ਕਰਦੇ, ਫਿਰ ਇੱਥੇ ਤੂੜੀ ਪਈ ਸੀ ਖਾਣ ਲੱਗ ਗਏ। ਅੱਬੂ ਕਹਿੰਦੇ ਪਈ ਰਹਿਣ ਦਿਉ, ਇਹ ਰਹਿਣ ਦਿਉ ਵੀ ਮਤਲਬ ਖਾਈ ਜਾਊਗੇ ਨਾ ਫਿਰ ਗੋਹਾ ਸਹੀ ਕਰੀ ਜਾਊਗੇ, ਨਹੀਂ ਤਾਂ ਤੂੜੀ ਉੱਦਾਂ ਪਾਈ ਦੀ ਹੈ ਨਹੀਂ ਹਜੇ, ਅਸੀਂ ਇਕੱਲਾ ਹਰਾ ਹੀ ਪਾਈਦਾ ਵਾ, ਜੇ ਉਹ ਇਕੱਲਾ ਹਰਾ ਪੈਂਦਾ ਫਿਰ ਗੋਹਾ ਬਹੁਤ ਨਾ ਬਰੀਕ ਕਰਦੇ ਆ, ਇਸ ਕਰਕੇ ਫਿਰ ਇੱਥੇ ਪਈ ਰਹਿਣ ਦਿੱਤੀ ਆ। ਬਾਕੀ ਉਹ ਨਿੱਕੀ ਅੱਗੇ ਵੀ ਰੱਖੀ ਆ ਉਹ ਸਾਹਮਣੇ, ਅਤੇ ਬਾਕੀ ਹੁਣ ਵੰਡਾ ਵੁੰਡਾ ਪਾ ਦਿੱਤਾ ਜਿਹਨੇ ਤਾਰਾਂ ਕੱਢੀਆਂ ਵਾ, ਇੱਕ ਦਿਲ ਵੀ ਤਾਰਾਂ ਕੱਢਣ ਦੇ ਉਹਨੂੰ ਲੈ ਗਿਆ, ਉਹ ਪਾ ਕੇ ਵੰਡਾ ਉਹਨੂੰ, ਫਿਰ 5 ਮਿੰਟ ਠਹਿਰ ਕੇ ਪੱਠੇ ਪੁੱਠੇ ਪਾਉਂਦਾ ਚਾਲੂ ਵੀ। ਅਤੇ ਬਾਕੀ ਆਹ ਪਿੱਛੇ ਮੀਂਹ ਪਿਆ ਸੀਗਾ, ਮੈਲ ਵੀ ਹੁਣ ਗੈਸ ਪਿਆ ਅਤੇ ਮੈਂ ਢੱਕਣ ਰੱਖ ਦਿੰਦਾ ਵਾਂ। ਹਾਲੇ ਵੀ ਮੰਨਿਆ ਨਹੀਂ, ਕਹਿੰਦਾ ਚੱਲ ਰਹਿੰਦੇ ਹਜੇ ਠੰਡੀ ਹਵਾ ਚੱਲਦੀ ਸੀ ਉੱਦਣ, ਹਜੇ ਬੱਦਲ ਦਾ ਮੀਂਹ ਦਾ ਥੋੜ੍ਹਾ ਜਿਹਾ ਦੱਸਿਆ ਸੀਗਾ। ਅਤੇ ਬਾਕੀ ਉੱਦਣ ਫਿਰ ਮੀਂਹ ਰਾਤ ਨੂੰ ਵਾਹਵਾ ਹੀ ਆ ਗਿਆ, ਇੱਥੋਂ ਫਿਰ ਵਾਹਵਾ ਹੀ ਨਾ ਸਰੱਟ ਥੱਲੇ ਆਇਆ, ਫਿਰ ਥੱਲੋਂ ਸਾਰਾ ਗਿੱਲਾ ਹੋ ਗਿਆ। ਬਾਕੀ ਨਿੱਕੇ ਤਾਂ ਫਿਰ ਅੰਦਰ ਕਰ ਦੇਈ ਦੇ ਆ, ਠੰਡ ਹੋ ਜਾਂਦੀ ਆ, ਅਤੇ ਮੀਂਹ ਤੋਂ ਪਹਿਲਾਂ ਨਹੀਂ ਸਿਆ, ਮੀਂਹ ਤੋਂ ਬਾਅਦ ਠੰਡ ਹੋਈ ਆ। ਫਿਰ ਅੱਬੂ ਕਹਿੰਦੇ ਨਿੱਕੇ ਅੰਦਰ ਕਰ ਦਿਆ ਕਰੋ, ਅਤੇ ਜਿੱਦਣ ਮੀਂਹ ਪਿਆ ਉਹ ਤੋਂ ਅਗਲੇ ਦਿਨ ਠੰਡ ਲੱਗਣ ਦੇ, ਸਾਰਿਆਂ ਨੂੰ ਕੰਬਣ ਦੇ ਸੀਗੇ ਜਿਵੇਂ ਪਾਣੀ ਢਾਣਾ ਆ। ਬਾਕੀ ਮੱਝਾਂ ਦੀ ਤਾਂ ਖੈਰ ਆ, ਅਤੇ ਗਾਈਆਂ ਨੂੰ ਤਾਂ ਵੱਛਣ ਨੂੰ ਤੁਰਦੀ ਨਹੀਂ ਠੰਡ ਲੱਗਦੀ ਹੈਗੀ, ਅਤੇ ਬਾਕੀ ਫਿਰ ਨਿੱਕੇ ਅੰਦਰ ਕਰ ਦੇਈ ਦੇ ਆ, ਜੇ ਬਹੁਤੀ ਠੰਡ ਹੋਏ ਮਾੜੀ ਮੋਟੀ ਅੱਗ ਬਾਲ ਦੇਈ ਦੀ ਆ। ਅਤੇ ਬਾਕੀ ਇਹ ਕੰਮ ਸਹੀ ਆ ਵੀ ਗਰਮੀਆਂ ਨੂੰ ਇਹਨੇ ਖੁੱਲ੍ਹਾ ਹੀ ਰਹਿੰਦਾ ਵਾ, ਅਤੇ ਸਰਦੀਆਂ ਨੂੰ ਆਈਡੀ ਹੈਗੀ ਆ, ਸਲੈਬ ਬਹੁਤ ਭਾਰੀ ਆ ਇਹ, ਇੱਕ ਬੰਦੇ ਕੋਲ ਹੁੰਦੀ ਨਹੀਂ ਹੈਗੀ ਅੱਗੇ ਪਿੱਛੇ,
ਜਦੋਂ ਛੱਤ ਬਣਾਈ ਸੀ ਉਦੋਂ ਇਹਨੇ ਉੱਤੇ ਹੀ ਬਣਾਈ ਸੀਗੀ, ਥੱਲੇ ਜੇ ਬਣਾਈ ਹੁੰਦੀ ਹੈ ਫਿਰ ਉੱਤੇ ਜਾਣੀ ਨਹੀਂ ਸੀਗੀ। ਇੱਧਰ ਨੇ ਛੱਤ ਇੱਧਰਲੀ ਸਾਈਡ 'ਤੇ ਮਤਲਬ ਇੱਥੇ ਕਰਕੇ ਇੱਥੇ ਨਾ ਬਣਾਈ ਸੀਗੀ। ਜਦੋਂ ਇਹ ਬਣ ਗਈ ਉਸ ਤੋਂ ਬਾਅਦ ਇੱਥੇ ਰੱਖਣੀ ਸੀਗੀ, ਇਹ ਪੱਟੇ ਨਾ ਹੋਵੇ ਜੋ ਥੱਲੇ ਸੱਪਲਾਂ ਮਾਰ ਮਾਰ ਕੇ ਉਹਨੂੰ ਪੱਟਿਆ, ਅਤੇ ਆਰਾਮ ਨਾਲ ਚੱਕਣੀ ਸੀ ਕਿਉਂਕਿ ਥੱਲੇ ਥਾੜ ਦਾ ਡਿੱਗਦੀਆਂ ਨੇ, ਥੱਲੋਂ ਆਹ ਤੋੜ ਤੋੜ ਦੇਣੇ ਟੈਲਾਂ ਟੁੱਲਾਂ, ਅਤੇ ਬਾਕੀ ਫਿਰ ਉਹਨੂੰ ਇਹਤਿਆਤ ਨਾਲ ਫਿਰ ਇੱਥੇ ਰੱਖਣਾ ਪੈਂਦਾ ਵਾ। ਅਤੇ ਇਸੇ ਕਰਕੇ ਇੱਥੇ ਰੱਖੀ ਆ ਵੀ ਫਿਰ ਇਕੱਲਾ ਬੰਦਾ ਨਾ ਅੱਗੇ ਪਿੱਛੇ ਕਰ ਦੇਵੇ। ਜੇ ਥੱਲੇ ਲਾਹ ਕੇ ਰੱਖੀ ਹੋਵੇ ਆਹ ਦੋ ਵਾਰ ਦਿੱਤੇ ਆ ਉੱਤੇ, ਅਤੇ ਜੇ ਦੋ ਵਾਰ ਉੱਤੇ ਚੜ੍ਹਾਉਣੀ ਫਿਰ ਮੁਸ਼ਕਲ ਹੋ ਜਾਂਦੀ ਆ, ਭਾਰੀ ਬਹੁਤ ਬਣਾਈ ਹੈ, ਬਣਾਉਣੀ ਤਾਂ ਹਲਕੀ ਸੀਗੀ। ਔਰ ਜਿਹੜੇ ਆਲੇ ਦੁਆਲੇ ਹੈਗੇ ਆ ਨਾ ਫਿਰ ਇੱਥੋਂ ਨਿਆਣੇ ਨਿਊਣੇ ਆ ਝਾਤੀਆਂ ਮਾਰਨ ਲੱਗ ਪੈਂਦੇ, ਫੇਸ ਕਰਕੇ ਨਾ ਭਾਰੀ ਬਣਵਾਈ ਸੀ ਵੀ ਨਿਆਣੇ ਕੋਲ ਅੱਗੇ ਪਿੱਛੇ ਨਾ ਹੋਵੇ। ਅਤੇ ਬਾਕੀ ਪਹਿਲੀ ਸੀਗੀ ਇੱਥੇ ਛੱਤ, ਉੱਥੇ ਇੱਥੇ ਨਿਆਣੇ ਡਿੱਗ ਪੈਂਦੇ ਸੀ ਆ ਕੇ, ਅਤੇ ਬਾਕੀ ਫਿਰ ਨਾ ਹੁਣ ਸਿੱਧਾ ਕੰਮ ਹੋ ਗਿਆ। ਅਤੇ ਬਾਕੀ ਤਾਰ ਤੁਰ ਚੋ ਹੋ ਗਈ, ਹੁਣ ਮੈਂ ਵੰਡਾ ਪਾ ਦਿੰਦਾ, ਪੱਠੇ ਪੁੱਠੇ ਪਾ ਦਿੱਤੇ ਆ। ਅਤੇ ਦੋ ਦਿਨ ਡਿੱਗਣ ਵਾਲੀ ਵੀ ਚਲੇ ਗਿਆ ਘਰ ਨੂੰ, ਉਹਨੇ ਪੱਠਿਆਂ ਨੂੰ ਜਾ ਕੇ ਸਪਰੇਅ ਕਰਨੀ ਸੀਗੀ। ਅਤੇ ਬਾਕੀ ਹੁਣ ਦੇਖਦਾ ਕਿੰਨੀ ਦੇਰ ਤੱਕ ਦੋ ਦਿਨ ਵਾਲੀ, ਹਜੇ ਸ਼ਹਿਰੋਂ ਨਹੀਂ ਆਇਆ ਹੈਗਾ, ਮੋਟਰਸਾਈਕਲ ਸਾਹਮਣੇ ਖੜੀ ਹੁੰਦੀ ਆ ਉਹਦੀ, ਅਤੇ ਮਸਜਿਦ ਦੇ ਕੋਲ ਖੜੀ ਹੁੰਦੀ ਆ, ਮਸਜਿਦ ਨਹੀਂ ਤਾਂ ਥੋੜ੍ਹੇ ਪਰਾਂ ਜਾ ਕੇ ਘਰ ਆ, ਉੱਥੇ ਨਾ ਮੋਟਰਸਾਈਕਲ ਸਾਹਮਣੇ ਖੜੀ ਹੁੰਦੀ, ਸ਼ਹਿਰੋਂ ਆਇਆ ਹੁੰਦਾ ਵਾ, ਅਤੇ ਦੁਕਾਨ ਆ ਉਹਦੀ ਉੱਥੇ, ਅਤੇ ਹਜੇ ਤੱਕ ਆਇਆ ਨਹੀਂ ਹੈਗਾ, ਹੁਣ ਦੇਖਦੇ ਕਿੰਨੀ ਦੇਰ ਤੱਕ ਆਉਂਦਾ ਵਾ। 5 ਮਿੰਟ ਦੇਖਣਾ, ਜੇ ਨਾ ਆਇਆ ਫਿਰ ਉਹ 6 ਵਜੇ ਨਾ 6 ਜਾਂ 7 ਵਜੇ ਆਉਣਾ ਵਾ, ਹੁਣ 5:30 ਹੋਏ ਹੋਣੇ ਆ। ਬਾਕੀ ਫਿਰ ਮੈਂ ਘਰ ਨੂੰ ਚੱਲਦਾ ਵਾਂ, ਜਾ ਕੇ ਜਿਹੜਾ ਦੂਜਾ ਵਲੋਗ ਚੜ੍ਹਨ ਦਿਆਂ ਨੂੰ ਦੇਖਦਾ ਕਿੰਨਾ ਟਾਈਮ ਹੋਇਆ ਵਾ। ਬਾਕੀ ਅੱਜ ਦੂਜਾ ਵਲੋਗ ਐਡੀਟਿੰਗ ਕੀਤਾ ਵਾ, ਅਤੇ ਐਡੀਟਿੰਗ ਕਰਕੇ ਚਾੜਨ 'ਤੇ ਲਾਇਆ ਅਪਲੋਡਿੰਗ 'ਤੇ ਯੂਟਿਊਬ 'ਤੇ, ਅਤੇ ਬਾਕੀ ਇਹਨੂੰ ਵੀ ਅੱਜ ਮੁਕਾ ਕੇ ਨਾ ਅਤੇ ਸਵੇਰ ਨੂੰ ਚਾੜਦਾ ਵਾਂ, ਅਤੇ ਬਾਕੀ ਅਗਲਾ ਫਿਰ ਕੱਲ੍ਹ ਨੂੰ ਬਣਾਊਂਗਾ। ਬਾਕੀ ਹੁਣ ਮੈਂ ਚੱਲਦਾ ਘਰ ਨੂੰ, ਅਤੇ ਜਾ ਕੇ ਦੇਖਦਾ ਕੀ ਸੂਰਤ ਹਾਲ ਆ। ਬਾਕੀ ਦੋਜੀ ਨੂੰ ਦੇਖ ਲੈਂਦੇ 5 ਮਿੰਟ ਨਾ, ਇਹ ਨਾ ਹੋਵੇ ਮੈਂ ਘਰ ਨੂੰ ਜਾਵਾਂ ਮਗਰ ਹੀ ਉਹ ਆ ਜਾਵੇ। ਅਤੇ ਬਾਕੀ ਕਹਿੰਦਾ ਜੇ 5:30 ਤੋਂ ਮੈਂ ਲੇਟ ਹੋ ਜਾਂ ਫਿਰ ਮੈਂ 6 ਜਾਂ 6:30 ਆਉਣਾ ਹੁੰਦਾ ਵਾ। ਬਾਕੀ ਹੁਣ ਦੇਖ ਲੈਂਦੇ ਹਾਂ, 25 ਮਿੰਟ ਹੋਏ ਆ, ਮੈਂ ਕਿਹਾ 30 ਕਿਤੇ ਚੱਲਦੇ ਹਾਂ, ਅਤੇ ਬਾਕੀ ਫਿਰ ਜਾ ਕੇ ਨਾ ਘਰ ਦੇਖਦੇ ਹਾਂ ਕੀ ਸੂਰਤ ਹਾਲ ਆ। ਬਾਕੀ ਨੈੱਟ ਥੋੜ੍ਹਾ ਜਿਹਾ ਸਲੋਅ ਚੱਲਣ ਦਿਆ ਸੀਗਾ, ਅਤੇ ਉਹ ਯੂਟਿਊਬ ਸਲੋਅ ਚੱਲਣ ਦੀ ਸੀਗੀ, ਅਤੇ ਉਹ ਨੈੱਟ ਉਹਨੂੰ ਵਾਹ ਵਿੱਚ ਲੱਗ ਗਿਆ ਦੂਜੇ ਨੂੰ ਅਪਲੋਡ ਹੋਣ ਨੂੰ, ਜਦੋਂ ਮੈਂ ਉਹ 27 ਫਿਸਸ ਹੋਇਆ ਸੀਗਾ, ਹੁਣ ਦੇਖਦਾ ਜਾ ਕਿੰਨੇ ਫਿਸਸ ਹੋਇਆ। ਬਾਕੀ ਮੈਂ ਬੰਦ ਨਹੀਂ ਕੀਤਾ, ਚੱਲਦਾ ਹੀ ਆਇਆ ਚੱਲਣ ਦਿਆ ਕੰਪਿਊਟਰ ਹੋਇਆ ਵੀ। ਅਤੇ ਬਾਕੀ ਹੁਣ ਮੈਂ ਦੋਜੀ ਨੂੰ ਦੇਖ ਦੀਕ ਕੇ ਚੱਲਦਾ। 5 ਮਿੰਟ ਹੋ ਗਏ ਆ, ਅਤੇ ਮੈਂ ਹੁਣ ਤਾਂ ਟੱਲੀਆਂ ਟੁੱਲੀਆਂ ਪਾਟਦੀਆਂ, ਥੋੜ੍ਹਾ ਜਿਹਾ ਕੱਪੜਾ ਸੀਗਾ, ਮੈਂ ਕਿਹਾ ਟਾਕੀਆਂ ਜਿਹੜੀਆਂ ਨੇ ਭੇਂਗ ਰੱਖ ਦਾਂਗੇ ਡੀਜ਼ਲ 'ਚ, ਅਤੇ ਬਾਕੀ ਕੈਨ ਤੇਲ ਵਾਲਾ ਘਰ ਪਿਆ ਵਾ ਉਹ ਲਿਆਵਾਂਗੇ, ਥੋੜ੍ਹਾ ਜਿਹਾ ਬੋਤਲ 'ਚ ਪਾ ਕੇ ਅਤੇ ਭੇਂਗ ਉੱਥੇ ਰੱਖ ਦਾਂਗੇ ਫਿਰ। ਅਤੇ ਬਾਕੀ 5 ਮਿੰਟ ਪੂਰੇ ਹੋ ਗਏ ਆ, 5:30 ਤੋਂ ਉਹ ਸਾਡੇ 5:30 ਕਹਿੰਦਾ 4:30 ਤੋਂ ਉੱਤੇ ਹੋ ਗਿਆ ਟਾਈਮ, ਉਹਨੇ 6:30 ਆਉਣਾ ਹੁਣ। ਅਤੇ ਬਾਕੀ ਮੈਂ ਹੁਣ ਘਰ ਨੂੰ ਚੱਲਦਾ ਵਾਂ, ਜਾ ਕੇ ਨਾ ਪਾਣੀ ਪੂਣੀ ਵੀ ਲਿਆਉਣਾ ਹਜੇ। ਅਤੇ ਬਾਕੀ ਅੱਜ ਸਾਰੀ ਦਿਹਾੜੀ ਨਾ ਇੱਦੀ ਲੰਘ ਗਈ, ਪਹਿਲਾਂ ਤਾਂ ਐਡੀਟਿੰਗ ਕਰਦਾ ਰਿਹਾ ਵਾਂ, ਅਤੇ ਬਾਅਦ 'ਚ ਹੁਣ ਲਾ ਕੇ ਆਇਆ ਵਾਂ। ਅਤੇ ਬਾਕੀ ਹੁਣ ਮੈਂ ਘਰ ਨੂੰ ਚੱਲਦਾ ਵਾਂ, ਜਿਹੜਾ ਦੁੱਧ ਹੈ ਵੀ ਘਰ ਨੂੰ ਲੈ ਕੇ ਜਾਣਾ ਪੈਣਾ ਵਾ, ਅਤੇ ਉਹ ਫਿਰ ਆ ਘਰੋਂ ਆਪ ਹੀ ਲੈ ਜੂਗਾ, ਅਤੇ ਆਪਾਂ ਜਾਣਾ ਫਿਰ ਪਾਣੀ ਪੂਣੀ ਵੀ ਲੈ ਆਈਏ, ਫਿਰ ਅੱਬੂ ਆ ਕੇ ਪਾਣੀ ਡਾਲ ਦੇਣਗੇ, ਫਿਰ ਮੈਂ ਪੱਠੇ ਪਾਉਣ ਆਇਆ ਨਾ ਥੋੜ੍ਹਾ ਜਿਹਾ ਕੈਨ ਦੇ ਵਿੱਚ ਤੇਲ ਕੱਢ ਲਿਆਊਂਗਾ, ਭਰਿਆ ਪਿਆ ਲਿਆਂਦਾ ਸੀ, ਕੱਲ੍ਹ ਲਿਆਂਦਾ ਸੀਗਾ 30 ਲੀਟਰ ਵਾਲਾ ਪੈਲ ਜਿਹੜੀ ਉਹ ਰੋਣੀ ਕੀਤੀ ਉਹ ਬਤਰਾਣ ਵਾਲੀ ਆ। ਬਾਕੀ ਥੋੜ੍ਹਾ ਲਿਆ ਕੇ ਨਾ ਇਹਨਾਂ ਨੂੰ ਭੇਂ ਭੂੰ ਕੇ ਫਿਰ ਉੱਥੇ ਬ੍ਰੇਕਾਂ ਉੱਤੇ ਰੱਖ ਦਿੰਦੇ ਹਾਂ, 2-3 ਦਿਨਾਂ ਦਿਨ ਸ਼ਾਇਦ ਆ ਜਾਓ, ਸ਼ਾਇਦ ਕਹਿੰਦੇ ਪੱਕਾ ਨਹੀਂ ਪਤਾ ਹੈ, ਬਾਕੀ ਹਜੇ ਤੋਂ ਮੀਂਹ ਦਾ ਦੱਸਿਆ ਫਿਰ। ਅਤੇ ਬਾਕੀ ਹੁਣ ਮੈਂ ਘਰ ਨੂੰ ਚੱਲਦਾ ਵਾਂ, ਬਹੁਤੀਆਂ ਗੱਲਾਂ ਨਹੀਂ ਕਰਦਾ ਘਰ ਨੂੰ, ਅਤੇ ਚੱਲਾਂ ਹੀ ਸਕਣਾ ਦਰਾਇਆ ਖੋਲ੍ਹ ਕੇ ਬਾਹਰ ਹੀ ਨਿਕਲਿਆ ਮੈਂ ਮਾੜਾ ਜਿਹਾ, ਮੈਂ ਕਿਹਾ ਦੇਖ ਲੈਂਦਾ ਦੂਜੀ ਆ ਕੇ ਨਹੀਂ, ਦੇਖਿਆ ਸਾਹਮਣੇ ਮੋਟਰਸਾਈਕਲ ਖੜ੍ਹਾ ਉਹਦਾ, ਬਾਕੀ ਉਹ ਘਰੋਂ ਕੈਨ ਕੂਨ ਲੈਣ ਗਿਆ ਹੋਣਾ, ਹੁਣ ਕੈਨ ਲੈ ਕੇ ਫਿਰ ਸਿੱਧੀ ਐਨ ਉਹ ਸ਼ਹਿਰੋਂ ਸਿੱਧੇ ਹੀ ਫਿਰ ਐਨ ਹੁੰਦਾ ਦੁੱਧ ਲੈਣ, ਇੱਥੋਂ ਫਿਰ ਉਹਨੇ ਅਗਲੇ ਪਿੰਡ ਜਾਣਾ ਹੁੰਦਾ ਦੁੱਧ ਲੈਣ, ਮੈਨੂੰ ਲੱਗਦਾ ਆ ਗਿਆ, ਨਹੀਂ ਹਜੇ ਨਹੀਂ ਆਇਆ ਹੈਗਾ, ਉਹ ਘਰ ਨੂੰ ਗਿਆ ਹੋਣਾ, ਘਰ ਸਾਹਮਣੇ ਮੋਟਰਸਾਈਕਲ ਖੜ੍ਹੀ ਆਇਆ ਹੀ ਆ ਹਜੇ ਮਿਠਾ ਪੈਂਦੀ। ਮੈਂ ਜੋ ਪਹਿਲਾਂ ਗਿਆ ਸੀ ਉਦੋਂ ਨਹੀਂ ਆਇਆ ਸੀ, ਮੈਂ ਹੁਣ ਚੱਲਾਂ ਸੀ ਨਾ ਦੁੱਧ ਲੈ ਕੇ, ਉਦੋਂ ਮੈਂ ਦੇਖਿਆ ਉਹ ਫਿਰ ਆ ਗਿਆ ਸਾਹਮਣੇ ਮੋਟਰਸਾਈਕਲ ਖੜ੍ਹੀ ਆ। ਬਾਕੀ ਹੁਣ ਦੁੱਧ ਦੁੱਧ ਦੇ ਕੇ ਚੱਲਦਾ ਵਾਂ, ਅਤੇ ਨਾਲੇ ਫਿਰ ਪਾਣੀ ਲਿਆਉਂਦਾ, ਨਾਲੇ ਅਲੀ ਬਣ ਨਾਲ ਲੈ ਜਾਂਦਾ ਉੱਥੇ ਬਾਬੇ ਡੇਰੇ ਕੋਲ ਲਾ ਦੂੰਗਾ, ਅਤੇ ਉੱਥੇ ਫਿਰ ਸਪਰੇਅ ਮਾਰ ਦੂ ਤਾਰ ਵਾਲੀ ਦੇ ਵਿੱਚ ਜਿਹਦੇ ਵਿੱਚ ਆਪਾਂ ਗਾਚਾ 'ਤੇ ਚੜ੍ਹੀ ਹੋਈ ਜੀ ਆ। ਅਤੇ ਬਾਕੀ ਫਿਰ 1 ਪੰਪ ਜਾਂ 2 ਲੱਗਣੇ ਆ, ਅਤੇ ਫਿਰ ਜੇ ਟਾਈਮ ਲੱਗਣਾ ਫਿਰ ਮੈਂ ਆ ਜੂੰਗਾ, ਕਿਉਂਕਿ ਮੈਂ ਪੱਠੇ ਪੁੱਠੇ ਵੀ ਪਾਉਣੇ ਆ, ਅਤੇ ਫਿਰ ਜੇ ਥੋੜ੍ਹਾ ਟਾਈਮ ਲੱਗਾ ਫਿਰ ਮੈਂ ਆਉਂਦਾ ਫਿਰ ਨਾਲ ਹੀ ਲਿਆਊਂਗਾ ਅਲੀ ਬੇਨੂੰ। ਅਤੇ ਬਾਕੀ ਹੁਣ ਮੈਂ ਦੋਜੀ ਹੁਣ ਤੋਂ ਦੇ ਕੇ ਚੱਲਦਾ ਵਾਂ, ਅਤੇ ਬਾਕੀ ਹੁਣ ਮਿਲਦੇ ਸ਼ਾਮ ਨੂੰ। ਪੂਰਾ 1.5 ਘੰਟਾ ਹੋ ਗਿਆ ਉਹਨੂੰ ਡੇਕ ਦੇਣ ਦੋਜੀ ਨੂੰ, ਘਰ ਗਿਆ ਹੀ ਪਤਾ ਨਹੀਂ ਕੀ ਕਰੀ ਜਾਂਦੇ, ਆਇਆ ਨਹੀਂ ਹਜੇ, ਮੈਂ ਕਹਿੰਦਾ ਦੁੱਧ ਦੇ ਕੇ ਚੱਲਦਾ ਵਾਂ। ਅਤੇ ਬਾਕੀ ਹੁਣ ਦੇਖਣਾ ਕਿੰਨੀ ਦੇਰ ਤੱਕ ਆਉਂਦਾ ਵਾ। ਅਤੇ ਬਾਕੀ ਆਹ ਟਾਇਰ ਧੋ ਖਿਲਾਰੀ ਦੀ ਰੈਡੀ, ਜੇ ਨਾ ਧੋਤੇ ਹੁਣ ਫਿਰ ਰਿਮ ਰੁਮ ਨੇ ਤਾਂ ਗਲ ਜਾਂਦੇ ਆ, ਅੱਗੇ ਵੀ ਇਹਦੇ ਰਿਮ ਗਲ ਗਏ ਸੀ ਤਾਂ ਹੀ ਵੀ ਧੋਂਦੇ ਨਹੀਂ ਸੀਗੇ ਅਸੀਂ, ਅਤੇ ਇਸ ਕਰਕੇ ਹੁਣ ਇਹ 1 ਦਿਨ ਛੱਡ ਕੇ 1 ਦਿਨ ਧੋ ਦੀ ਦੇ ਆ। ਸੇਮਾਂ ਦੇ ਵਿੱਚ ਪਾਣੀ ਖੜਾ ਨਾ ਥੋੜ੍ਹਾ ਥੋੜ੍ਹਾ, ਫਿਰ ਰਿਮਾਂ ਤੀਕਰ ਪਹੁੰਚ ਜਾਂਦਾ ਵਾ, ਜਦੋਂ ਰਿਮਾਂ ਨੂੰ ਗਲਾ ਲੱਗਣ ਹਟ ਗਿਆ ਫਿਰ ਧੋਣਾ ਹਟ ਜਾਣਾ ਆਪਾਂ ਟਾਇਰ ਲਿਬੜੀ ਜਾਣ, ਫਿਰ ਖੈਰ ਰਿਮ ਨਾ ਲਿਬਣ, ਰਿਮ ਨਾਲ ਫਿਰ ਧੋਣੇ ਪੈਂਦੇ ਆ, ਵੀ ਇਹ ਨਾ ਗਲ ਕੇ ਨਾ, ਪਿਛਲੇ ਵੀ ਗਲ ਕੇ ਟੁੱਟੇ ਸੀਗੇ ਅਤੇ ਇਹ ਵੀ ਗਲ ਕੇ
ਅਤੇ ਬਾਕੀ ਟਾਇਰ ਉਹੀ ਆ, ਟੂਪਾਂ ਵੀ ਉਹੀ ਆ। ਅਤੇ ਸਭ ਤੋਂ ਜ਼ਿਆਦਾ ਮਸਲਾ ਇੱਧਰਲੇ ਟਾਇਰ ਨੇ ਕੀਤਾ ਸੀ, ਇਹਦਾ ਨਾ ਬਹੁਤ ਕਮਜ਼ੋਰ ਸੀਗਾ ਰਿਮ, ਅਤੇ ਟਾਇਰ ਬਹੁਤ ਪਿੰਚਰ ਕਰਨ ਦਿਆ ਸੀ। ਬਾਬੂ ਕਹਿੰਦੇ ਨੇ ਟੂਬ ਵੀ ਖਰਾਬ ਕਰ ਦੇਣੀ, ਫਿਰ ਨਾ ਨਵੇਂ ਲੈ ਕੇ ਆਏ ਸੀਗੇ ਫਿਰ ਅਸੀਂ ਰਿਮ, ਅਤੇ ਫਿਰ ਨਾਲ ਦੇ ਪਿੰਡੋਂ ਲਿਜਾ ਕੇ ਚੜਾ ਲਿਆਉਂਦੇ ਸੀਗੇ। ਬਾਕੀ ਜਿਹੜੇ ਉਹ ਪਹਿਲੇ ਸੀਗੇ ਨਾ ਆਪਣੇ ਰਿਮ, ਉਹਨਾਂ ਵਰਗੇ ਨਾ ਉਹ ਲੱਭਣ ਦਿਆ ਸੀ ਮੈਂ, ਮਤਲਬ ਇੱਥੇ ਆਹ ਆਪਣੇ ਵਾਲੀ ਉਹ ਜਿੱਥੇ ਅਸੀਂ ਗਏ ਸੀ ਉਹ ਦੁਕਾਨ, ਉਹ ਤੋਂ ਸਾਹਮਣੇ ਦੁਕਾਨ ਦੇ ਵਿੱਚ ਉੱਦਾਂ ਦੇ ਰਿਮ ਪਏ ਸੀ ਜਿੱਦਾਂ ਦੇ ਆਪਣੇ ਪਹਿਲੇ ਸੀਗੇ ਨਾ, ਖੁੱਲ੍ਹੇ ਚੌੜੇ ਡੱਬੇ ਵਰਗੇ, ਉਹੀ ਰਿਮ ਮੈਂ ਆਪ ਨੂੰ ਕਿਹਾ ਸੀ ਲੈਣੇ। ਆਬੂ ਕਹਿੰਦੇ ਉਹ ਰਿਮ ਲੱਭਣ ਨਹੀਂ ਦੇ ਹੈਗੇ, ਵਾਹਵੇ ਲੱਭਿਆ ਸੀਗਾ। ਜਿਹੜੇ ਸਾਹਮਣੇ ਮੈਂ ਰਿਮ ਨਾ ਉਹ ਉਦੋਂ ਨੇ ਦੁਕਾਨ ਖੋਲ੍ਹੀ ਆ ਕੇ, ਅਤੇ ਸਾਹਮਣੇ ਰਿਮ ਪਏ ਸੀਗੇ, ਮੈਂ ਆਪ ਨੂੰ ਕਿਹਾ ਮੈਂ ਕਿਹਾ ਵੀ ਉਹ ਰਿਮ ਪਏ ਆ, ਅਤੇ ਆਬੂ ਕਹਿੰਦੇ ਉਦੋਂ ਰੇਟ ਦਾ ਪਰਦਾ ਕਰਿਆ। ਉਦੋਂ ਅਸੀਂ ਆਹ ਰਿਮ ਲੈ ਲਏ ਸੀਗੇ, ਇਹ ਦਿੱਤੇ ਸੀ ਉਹ ਜਿਹੜਾ ਹੁੰਦਾ ਨਹੀਂ ਯਾਰ ਉਹਨੂੰ ਕੀ ਕਹਿੰਦੇ ਆ, ਇਹ ਹੱਬ, ਉਹਦੇ ਨੱਟ ਉਹ ਜਿੱਥੇ ਨੱਟ ਪਾਉਣੇ ਸੀ ਉਹ ਬਰਾਬਰ ਕਰਨ ਦਿੱਤੇ ਸੀਗੇ। ਅਤੇ ਆਬੂ ਕਹਿੰਦੇ ਰੇਟ ਦਾ ਪਤਾ ਕਰਿਆ, ਆਬੂ ਉਹਦੇ ਦੁਕਾਨ 'ਤੇ ਬੈਠੇ ਸੀਗੇ, ਅਤੇ ਮੈਂ ਅੱਗੇ ਰੇਟ ਦਾ ਪਤਾ ਕਰਨ ਚਲੇ ਗਿਆ, ਉਹਨੂੰ ਪੁੱਛਿਆ, ਉਹ ਕਹਿੰਦਾ ਵੀ 12,000 ਦੀ ਜੋੜੀ ਦੇਣੀ ਆ। ਮੈਂ ਅੱਜ ਹੀ ਚੁੱਪ ਕਰਕੇ ਹੁਣ ਆ ਗਿਆ, ਮੈਂ ਅਗਲੀ ਗੱਲ ਹੀ ਨਹੀਂ ਕੀਤੀ। ਅਤੇ 0 ਮੀਟਰ ਸੀਗੇ ਉਹ ਰਿਮ, ਅਤੇ ਨੀਲੇ ਰੰਗ ਦਾ ਰੰਗ ਹੋਇਆ ਸੀਗਾ ਉਹਨੂੰ, ਅਤੇ ਬਾਕੀ ਜਦੋਂ ਇਹ ਲੈ ਕੇ ਆਏ ਇਹਨੂੰ ਕੋਈ ਰੰਗ ਨਹੀਂ ਹੋਇਆ ਸੀਗਾ ਰਿਮਾਂ ਨੂੰ। ਫਿਰ ਜਦੋਂ ਲੈ ਕੇ ਆਏ ਉਦੋਂ ਫਿਰ ਐਸ ਟਾਈਮ ਆਏ ਸੀਗੇ ਅਸੀਂ ਸਵੇਰ 'ਤੇ ਗਏ ਸੀਗੇ, ਅਤੇ ਬਾਕੀ ਹੱਬ ਜਿਹੜੀ ਸੀਗੀ ਨਾ ਬਣਾਉਣ ਨੂੰ ਉਹ ਬਹੁਤ ਟਾਈਮ ਲੱਗਾ, ਅਤੇ ਬਾਕੀ ਫਿਰ ਘੁੰਮ ਫਿਰ ਕੇ ਲੱਭੇ ਸੀਗੇ, ਕਿਹੜੇ ਜਾਂਦੀ ਲੱਭ ਗਏ ਵਾਪਸ ਘੁੰਮੇ ਫਿਰੇ ਫਿਰੇ ਰਿਮ ਲੱਭੇ, ਅਤੇ ਬਾਕੀ ਫਿਰ ਇਹਦੀ ਹੱਬ ਪਵਾ ਕੇ ਫਿਰ ਲਿਆਏ ਸੀਗੇ। ਫਿਰ ਇੱਥੇ ਆ ਕੇ ਫਿਰ ਮੈਂ ਰੰਗ ਕੀਤਾ, ਰੰਗ ਪਹਿਲੀ ਪਿਆ ਸੀਗਾ ਉਹ ਮੈਨੂੰ ਸਮਝ ਪਤਾ ਨਹੀਂ, ਉਹ ਟੂਬਲ ਦਾ ਪੈਪ ਉਹ ਗਲ ਗਿਆ ਸੀਗਾ, ਉਹਨੂੰ ਥੱਲੇ ਜਿਉਂ ਕੱਟ ਕੇ ਦੁਬਾਰਾ ਨਵਾਂ ਲਵਾਇਆ ਸੀ ਨਾ, ਉਹਦੇ ਵਾਸਤੇ ਲਿਆਂਦਾ ਸੀਗਾ ਜਿੱਥੇ ਉਹ ਜੋੜ ਲੱਗਾ ਸੀ ਨਾ, ਉਹ ਦੂਜਾ ਗੈਸ ਵੇਲਡ ਸੀ ਭਾਵੇਂ ਦੂਜਾ ਵੇਲਡ ਸੀਗਾ ਜੀ, ਜਿੱਥੇ ਵੇਲਡ ਕੀਤਾ ਸੀ ਉੱਥੇ ਫਿਰ ਉਹ ਕਾਲਾ ਰੰਗ ਮਾਰਤਾ ਸੀਗਾ, ਮਤਲਬ ਲੋਕ ਵੀ ਗੱਲ ਆਤੀ ਸੀ ਫਿਰ ਉੱਥੇ ਕਾਲਾ ਰੰਗ ਵੀ ਥੋੜ੍ਹਾ ਕਰਤਾ ਸੀਗਾ। ਉਦੋਂ ਦਾ ਹੀ ਪਿਆ ਸੀਗਾ, ਫਿਰ ਉਹ ਇਹਨਾਂ ਨੂੰ ਕਰ ਦਿੱਤਾ ਰਿਮਾਂ ਨੂੰ, ਕਹਿੰਦੇ ਕਰਦੇ ਨਹੀਂ ਅਤੇ ਗਲ ਜਾਣੇ ਆ, ਇਹਨਾਂ ਦਾ ਨਾ ਥੋੜ੍ਹੇ ਲਾਲ ਟੈਪ ਦਾ ਰੰਗ ਹੋਇਆ ਸੀਗਾ। ਫਿਰ ਆ ਕੇ ਚੰਗੀ ਤਰ੍ਹਾਂ ਬੁਰਸ਼ ਨਾਲ ਧੋਤੇ, ਫਿਰ ਇਹਨਾਂ ਨੂੰ ਸੁਕਾਇਆ, ਅਤੇ ਫਿਰ ਸ਼ਾਮ ਨੂੰ ਫਿਰ ਰੰਗ ਕੀਤਾ, ਇਸ ਟਾਈਮ ਤੋਂ ਲੇਟ ਹੀ ਕੀਤਾ ਸੀਗਾ। ਫਿਰ ਥੋੜ੍ਹਾ ਥੋੜ੍ਹਾ ਨਾ ਮਤਲਬ ਵਿੱਚ ਵਿੱਚ ਥੋੜ੍ਹੀਆਂ ਥੋੜ੍ਹੀਆਂ ਡੱਬੀਆਂ ਰਹਿ ਗਈਆਂ ਸੀਗੀਆਂ, ਫਿਰ ਉਹਨਾਂ ਦੇ ਵਿੱਚ ਵੀ ਫਿਰ ਸਵੇਰ ਨੂੰ ਰੰਗ ਕੀਤਾ। ਫਿਰ ਉੱਥੋਂ ਦੁਪਹਿਰ ਨੂੰ ਫਿਰ ਜੋ ਸੋ ਗਿਆ ਰੰਗ ਫਿਰ ਲੈ ਗਏ, ਉੱਥੋਂ ਫਿਰ ਮੈਂ ਲਵਾ ਕੇ ਲਿਆ ਗਿਆ। ਫਿਰ ਇੱਥੇ ਚਾੜਿਆ, ਫਿਰ ਇਹਦਾ ਉਹ ਕੱਪ ਖਰਾਬ ਨਿਕਲਿਆ ਉਹਦਾ ਦੂਜੇ ਦਾ ਵੈਰਿੰਗ ਦਾ, ਫਿਰ ਜਾ ਕੇ ਵੈਰਿੰਗ ਦਾ ਕੱਪ ਲਿਆ ਕੇ ਫਿਰ ਵੈਰਿੰਗ ਨੂੰ ਚੜਾਏ, ਫਿਰ ਟਾਇਰ ਟੂਰ ਚੜਾ ਕੇ ਨਾ ਫਿਰ ਰੈਡੀ ਸੈੱਟ ਕੀਤੀ। ਫਿਰ ਜਿਹੜਾ ਘੁਮਾ ਘੁਮਾ ਕੇ ਦੇਖੀ ਭਾਰਾ ਤਾਂ ਨਹੀਂ ਚੱਲਦਾ, ਫਿਰ ਉਹਨੇ ਐਨ ਸੈੱਟ ਸੁੱਟ ਕਰਕੇ ਨਾ ਫਿਰ ਸਿੱਧਾ ਕੀਤਾ। ਬਾਕੀ ਰੇਹੜੀ ਦੇ ਹੁਣ ਫੱਟੇ ਤੁਸੀਂ ਨਵੇਂ ਲੱਗੇ ਦੇਖਦੇ ਹੋਣੇ ਆ, ਇਹ 2 ਕੁ ਸਾਲ ਪਹਿਲਾਂ ਨਾ ਰੇਹੜੀ ਦੇ ਥੋੜ੍ਹੇ ਜਿਹੇ ਫੱਟੇ ਸੀਗੇ, ਅਤੇ ਬਾਅਦ 'ਚੋਂ ਹੁਣ ਜੇ ਫੱਟੇ ਲਵਾਏ ਇਹਦੇ, ਅਤੇ ਆਪ ਕਹਿੰਦੇ ਫੱਟੇ ਨਾ ਰੇਹੜੀ ਸਹੀ ਰਹਿੰਦੀ, ਜੇ ਫੱਟੇ ਨਹੀਂ ਸੀਗੇ ਫੱਟੇ ਪਿੱਛੋਂ ਨਾ ਵਾਹ ਵੀ ਟੁੱਟ ਗਏ ਸੀਗੇ, ਉੱਤੇ ਗੋਹਾ ਵੀ ਨਹੀਂ ਹੁੰਦਾ ਸੀ, ਇੰਨੇ ਥੋੜ੍ਹੇ ਫੱਟੇ ਸੀਗੇ। ਫਿਰ ਇਹਦੇ ਫੱਟੇ ਫੁੱਟੇ ਵੀ ਹੁਣ ਨਵੇਂ ਲਵਾਏ ਆ, ਅਤੇ ਬਾਕੀ ਇਹਦਾ ਬੰਬ ਟੁੱਟ ਗਿਆ ਸੀਗਾ। ਇੱਕ ਦਿਨ ਨਾ ਅਸੀਂ ਉੱਥੋਂ ਪੱਠੇ ਲੈ ਕੇ ਆਉਂਦੇ ਸੀਗੇ, ਲਿਆਂਦੇ ਟਰਾਲੀ 'ਤੇ ਸੀਗੇ, ਰੇਹੜੀ ਮਰੱਬੇ ਖੜ੍ਹੀ ਸੀ ਰਾਤ, ਫਿਰ ਅਗਲੇ ਦਿਨ ਅਸੀਂ ਰੇਹੜੀ ਵੀ ਨਾਲ ਲੈ ਕੇ ਆਏ। ਉਹ ਟਰੈਕਟਰ ਨਾਲ ਰੇਹੜੀ ਪਹਿਲਾਂ ਪਾਈ ਸੀਗੀ, ਅਤੇ ਉਹ ਲੈਂਕ 'ਚ ਫਸ ਗਿਆ ਇਹਦਾ ਬੰਬ, ਅਤੇ ਇਹ ਮੋੜਿਆ ਅਤੇ ਲੈਂਕ ਨੇ ਨਾ ਬੰਬ ਤੋੜ ਦਿੱਤਾ, ਅਤੇ ਬਾਅਦ 'ਚੋਂ ਫਿਰ ਉਹ ਰੇਹੜੀ ਉੱਥੇ ਵੀ ਖੜ੍ਹੀ ਰਹੀ। ਫਿਰ ਅਗਲੇ ਫਿਰ ਸ਼ਾਮ ਨੂੰ ਟਰਾਲੀ ਲੈ ਕੇ, ਫਿਰ ਉਹਦੇ ਨਾਲ ਹੀ ਫਿਰ ਰੇਹੜੀ ਲੈ ਕੇ ਆਏ। ਫਿਰ ਉਹਨੂੰ ਪਿੰਡ ਦਿੱਤੀ ਮਿਸਤਰੀ ਨੂੰ, ਫਿਰ ਉਹਨੇ ਕਿਹਾ ਵੀ ਪੱਤੀਆਂ ਪਤਾ ਨਹੀਂ ਕੀ ਸੀਗਾ ਉਹ ਮੰਗਵਾਈਆਂ ਸੀਗੀਆਂ ਆਬੂ ਕੋਲੋਂ ਸ਼ਹਿਰੋਂ, ਮੈਂ ਨਾਲ ਗਿਆ ਸੀਗਾ, ਅਤੇ ਫਿਰ ਨੱਟ ਨੁੱਟ ਲਿਆਂਦੇ ਸੀ, ਫਿਰ ਬੰਬ ਦੇ ਆਲੇ ਦੁਆਲੇ ਲਾਈਆਂ ਹੁਣ ਪੱਤੀਆਂ, ਅਤੇ ਉਹ ਮੈਂ ਤਸਵੀਰ ਖਿੱਚ ਕੇ ਲਾ ਦੂੰਗਾ, ਅਤੇ ਉਹਦਾ ਕਰਕੇ ਨਾ ਫਿਰ ਹੁਣ ਐਨ ਸਹੀ ਚੱਲਦੀ ਹੈ, ਨਹੀਂ ਤਾਂ ਬੰਬ ਟੁੱਟਾ ਬੰਬ ਨਵਾਂ ਪਾਉਣਾ ਪੈਣਾ ਸੀ। ਅਤੇ ਬਾਕੀ ਹੁਣ ਦੋ ਜੀ ਹਜੇ ਤੱਕ ਨਹੀਂ ਆਇਆ ਹੈਗਾ, ਦੇਖੋ ਕਿੰਨੀ ਦੇਰ ਤੱਕ ਆਉਂਦਾ। ਅਤੇ ਬਾਕੀ ਲੀਬੇ ਕਹਿੰਦਾ ਜੀ ਬਹੁਤ ਹੀ ਲੇਟ ਆਇਆ ਤੂੰ ਆ ਜੀ, ਮੋਟਰਸਾਈਕਲ ਸਾਹਮਣੇ ਖੜ੍ਹੀ, ਮੈਂ ਕਹਿੰਦੇ ਆ ਹੀ ਜਾਵੇ, ਫਿਰ ਉਹ ਘਰ ਆ ਕੇ ਐਵੇਂ ਦਰਵਾਜ਼ੇ ਖੜਾਉਂਦਾ ਫਿਰੂਗਾ। ਅਤੇ ਬਾਕੀ ਹੁਣ ਮੈਂ ਦੁੱਧ ਦੇ ਕੇ ਚੱਲਦਾ, ਥੋੜ੍ਹਾ ਜਿਹਾ ਗੋਹਾ ਪਿਆ ਸੀ ਚੱਕ ਦਿੱਤਾ ਵਾ, ਅਤੇ ਬਾਕੀ ਦੁੱਧ ਹੀ ਦੁੱਧ ਲੈ ਗਿਆ। ਅਤੇ ਹੁਣ ਮੈਂ ਵਲੋਗ ਦਾ ਇੱਥੇ ਕਰਦਾ ਐਂਡ, ਅਤੇ ਕਿਉਂਕਿ ਗੱਲਾਂ ਗੁੱਲਾਂ ਕਰਦੇ ਵਲੋਗ ਪੂਰਾ ਹੋ ਗਿਆ ਵਾ, ਜੇ ਮੈਂ ਹੁਣ ਬਹੁਤਾ ਕੀਤਾ ਫਿਰ ਬਹੁਤਾ ਹੀ ਵੱਡਾ ਵਲੋਗ ਬਣ ਜਾਣਾ ਵਾ। ਅਤੇ ਬਾਕੀ ਜਿਹੜਾ ਮੇਰਾ ਸਭ ਤੋਂ ਵੱਡਾ ਵਲੋਗ ਉੱਥੇ ਵਿਊ ਥੋੜ੍ਹੇ ਘੱਟ ਆਏ ਸੀ, ਇਸ ਕਰਕੇ ਮੈਂ ਛੋਟੇ ਵਲੋਗ ਬਣਾਉਂਦਾ ਹੁਣ। ਅਤੇ ਬਾਕੀ ਹੁਣ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ।